ਗੱਲ ਆ ਖੈਰ, ਸੁਬਹਾ ਦਾ ਕੋਈ ਗਾਹਕ ਨਹੀਂ ਆਇਆ, ਬਾਲਣ ਉਦਾਂ ਹੀ ਪਿਆ, ਸੁੱਕਾ ਵੀ ਵਿੱਚੇ ਆ, ਗਿੱਲਾ ਵੀ ਵਿੱਚੇ ਆ, ਕੋਈ ਨਾ ਕੋਈ ਤਾਂ ਤੜੂਗਾ ਹੀ। ਯਾਰ ਲਾ ਕੋਈ ਤਗੜਾ ਗਾਹਕ ਭੇਜੀ 10-12 ਮਣ ਬਾਲਣ ਵਾਲਾ, ਕੋਈ ਨਹੀਂ ਆਇਆ ਯਾਰ ਹਜੇ ਤੱਕ। ਕੋ ਵੀਕ ਮਾਨ ਵਾਲਾ ਹੋਣਾ ਚਾਹੀਦਾ। ਅਸਲਾਮ ਅਲੈਕੁਮ ਜੀ ਭਾਈ, ਦੇਖੋ ਸਲਾਮ ਜੀ, ਕੀ ਗਵਾਚਿਆ? ਬਾਲਣ ਗਵਾਚਿਆ ਤਾਂ ਕੁਛ ਨਹੀਂ ਆ ਥੱਲੇ ਵੜੀ ਜਾਂਦਾ ਯਾਰ। ਭਾਜੀ, ਮੈਂ ਬਾਲਣ ਸਿੱਧਾ ਕਰਨ ਡਿਆ, ਅੱਛਾ, ਕੋਈ ਆ ਹੀ ਜਾਂਦਾ। ਬਾਲਣ ਹਾਂਜੀ, ਸਿੱਧਾ ਕਰਨ ਡਿਆ ਕੋਈ ਹੁਕਮ ਯਾਰ? ਹੋਵੇ, ਹੁਕਮ ਹੋਵੇ ਬਾਬਾ, ਯਾਰ ਬਾਲਣ ਚਾਹੀਦਾ ਸੀ। ਬਾਲਣ ਚਾਹੀਦਾ, ਬਾਦਸ਼ਾਹ ਹਾਜ਼ਰ, ਸੁੱਕਾ ਮਿਲੇਗਾ ਸੁੱਕਾ। ਬਿਲਕੁਲ, ਜਾਂਦਾ ਹੀ ਬਲ ਜਾਵੇ। ਮੈਂ ਕਿਹਾ ਜੀ ਇੰਜ ਤੁਸੀਂ ਤੀਲੀ ਕਰਨੀ ਹੈ, ਇੰਜ ਨਹੀਂ ਲੱਗ ਜਾਣਾ, ਕੀ ਤੇਲ ਪਾਇਆ ਵੇ? ਇਹ ਸੁੱਕਾ ਨਾ। ਤੀਲੀ ਕਰਾਣੇ ਬਲ ਜਾਣਾ। ਆ ਦੇਖੋ, ਕਈ ਵਾਰੀ ਤੇ ਏਦਾਂ ਹੁੰਦੀ ਆ ਭਾਈ, ਸੁੱਕਾ ਬਾਲਣ ਪਿਆ, ਸੁੱਕੇ ਦਾ ਨਾਂ ਤੇ ਗਿੱਲਾ ਬਾਲਣ ਦੇ ਦਿੰਦੇ ਆ, ਕਹਿੰਦੇ ਜੀ ਤੇ ਗਿੱਲਾ ਹੋਇਆ ਤੇ ਅਸੀਂ ਵੇਚਣਾ ਬਾਅਦ ਹੀ ਚ ਨਹੀਂ, ਕਦੀ ਘਿਓ ਵਾਲੇ ਛਾਪਰ ਲਾ, ਕਦੀ ਤੇਲ ਪਾ, ਅੱਗ ਹੀ ਨੀ ਲੱਗਦੀ। ਉਹ ਫਿਰ ਪਹਿਲਾਂ ਬਾਲਣ ਵਾਸਤੇ ਤਾਂ ਲਾਉਣਾ ਹੀ ਪੈਂਦਾ ਹੈ ਨਾ, ਇਹ ਕੰਮ ਕਰਨਾ ਹੀ ਪੈਂਦਾ ਪਹਿਲਾਂ। ਬਾਲਣ ਕਾਹਦੇ ਵਾਸਤੇ ਚਾਹੀਦਾ ਵੀਰ? ਬਾਲਣ ਭਾਈ ਚਾਹੀਦਾ ਵਾ ਸ਼ਾਦੀ ਵਾਸਤੇ। ਸ਼ਾਦੀ ਵਾਸਤੇ? ਮਾਸ਼ਾਅੱਲਾ, ਠੀਕ ਹੋ ਗਿਆ। ਸ਼ਾਦੀ ਵਾਸਤੇ ਆਪਣੇ ਕੋਲ ਆ ਦੇਖ, ਕਹਿੰਦੇ ਭਾਰੇ ਡਾਕਾ ਇਹ ਵੀ ਪਏ ਆ, ਜੇ ਇਸ ਤੋਂ ਹਲਕਾ ਚਾਹੀਦਾ ਆ ਪਿਆ, ਉਹ ਕੱਟੇ ਪਏ ਆ, ਠੀਕ ਆ ਜੀ। ਹਾਂਜੀ, ਜੇ ਕਟਾਉਣੇ ਆ ਇੱਧਰ ਤੇ ਆ ਵੀ ਪਿਆ ਮਾਲ। ਨਹੀਂ ਕਟਿਆ ਕਟਾਇਆ ਹੀ ਚਾਹੀਦਾ ਵਾ, ਤੈਨੂੰ ਪਤਾ ਕਿ ਹੁਣ ਅਸੀਂ ਜਾ ਕੇ ਥੋੜੀ ਵੱਡੀ ਮਹਿਮਾਨ ਕਿੰਨੇ ਘਰ ਆ ਉਸ ਹਿਸਾਬ ਨਾਲ ਦੱਸ ਦਿਆਂਗੇ। ਮਹਿਮਾਨ ਹੋ ਜਾਣਾ ਕੋਈ, ਹੋ ਸਕਦਾ 500-700 ਹੋ ਜਾਵੇ। ਮਾਸ਼ਾਅੱਲਾ, ਤਗੜਾ ਹੀ ਪ੍ਰੋਗਰਾਮ ਬਣਾ ਰਹੇ। ਪ੍ਰੋਗਰਾਮ ਤਗੜਾ ਹੀ ਹੁੰਦਾ ਜੀ, ਅੱਛਾ, ਮਾੜਾ ਕਦੀ ਕੀਤਾ ਹੀ ਨਹੀਂ। ਵੈਰੀ ਗੁੱਡ, ਵੈਰੀ ਗੁੱਡ। ਮਾੜਾ ਕਰਨਾ ਵੀ ਨਹੀਂ ਚਾਹੀਦਾ, ਰਿਸ਼ਤੇਦਾਰਾਂ 'ਚ ਬੰਦਾ ਬਿਸਤ ਹੁੰਦਾ, ਹਾਂਜੀ ਫਾਇਦਾ ਕੋਈ ਨਹੀਂ। ਤੇ ਬਾਲਣ ਕਿੰਨਾ ਚਾਹੀਦਾ? ਬਾਲਣ ਉਹਦੇ ਹਿਸਾਬ ਲਾ ਲਓ, ਕੋਈ 150 ਦੇਗ ਹੋ ਜਾਣੀ ਆ ਉਹਦੇ ਵਾਸਤੇ। 150 ਦੇਗ? ਮਾਸ਼ਾਅੱਲਾ, ਫਿਰ ਤਾਂ ਭਾਈ ਆ ਵੇਖੋ ਕਿੱਡਾ ਮੁੱਛ ਹੀ ਆ ਇਹਨੂੰ। ਉਹ ਜਿੱਦਾਂ ਮਰਜ਼ੀ, ਇਹਨੂੰ ਕੱਟੋ ਚਲਾਓ, ਭਾਵੇਂ ਏਦਾਂ ਦੇ 3-4 ਲੈ ਲਓ ਸਾਡੇ ਕੋਲ ਪਏ ਆ ਪਿੱਛੇ, ਤੇ ਆਪਣਾ ਦੇਗਾਂ ਜਿਹੜੀਆਂ ਚੜਾਓ। 150 ਦੇਗ ਅਸੀਂ ਚਰਾਉਣਾ ਵੀ ਤੁਹਾਡੇ ਕੋਲ, ਅਸੀਂ ਕੀ ਲੈਣਾ ਹੈ ਭਾਈ? ਚਲੋ ਅਸੀਂ ਚਲਾ ਦਿਆਂਗੇ, ਉਹਨੇ ਪੈਸੇ ਵੱਧ ਜਾਣਗੇ ਭਾਈ, ਇੱਥੇ ਤੇਰੀ ਬੱਚਤ ਕਰ ਰਹੇ ਹਾਂ। ਨਹੀਂ ਤੇ ਭਾਈ ਕਟਿਆ ਕੀ ਰੇਟ ਆ ਕੱਟੇ ਹੋਏ ਦਾ? ਕੱਟੇ ਹੋਏ ਦਾ ਰੇਟ ਕੋਈ 100-50 ਵੱਧ ਹੀ ਹੋਣਾ, ਤੁਹਾਨੂੰ ਪਤਾ ਫਿਰ ਮਹਿੰਗਾਈ ਹੈ। ਰੇਟ ਤੇ ਦੱਸੋ ਕੀ ਉੱਥੇ ਆ, ਵੀ ਕਿ ਖਰਚਾ ਇੱਥੇ ਹੁਣ ਹੋਊ, ਦੱਸੀ ਜਾਣਾ। ਰੇਟ ਵੀ ਦੱਸ ਦਿਆਂਗੇ ਤੁਹਾਨੂੰ, ਤੁਸੀਂ ਪਸੰਦ ਕਰੋ ਬਾਲਣ ਕਿਹੜਾ ਚਾਹੀਦਾ। 150 ਦੇਗ ਤੁਸੀਂ ਧਰਨੀ ਆ, ਤੇ ਮਾਸ਼ਾਅੱਲਾ ਜਿਹੜਾ ਵੀ ਹੈ ਬਾਲਣ ਸੁੱਕਾ ਹੋਣਾ ਚਾਹੀਦਾ ਵਾ। ਬਾਲਣ ਸੁੱਕਾ ਹੀ ਹੋਊਗਾ ਯਾਰ, ਤੂੰ ਇਸ ਗੱਲ ਦੀ ਪਰੇਸ਼ਾਨੀ ਨਾ ਲੈ। ਅੱਛਾ, ਬਾਲਣ ਆ ਜਿਹੜਾ ਪਿਆ ਨਾ ਇਹਦੇ ਵਿੱਚੋਂ ਦੇਖ ਲਾ, ਨਹੀਂ ਤੇ ਤੈਨੂੰ ਭਾਈ ਕੋਈ ਵੱਡੇ ਵੱਡੇ ਡੱਕ ਵਿਖਾ ਦਿੰਦੇ ਆ ਯਾਰ। ਪਿੱਛੇ ਵੱਡੇ ਪਏ, ਵੱਡੇ ਡੱਕ ਮੈਂ ਖਾਣੇ ਆ, ਮੈਂ ਤੇ ਬਾਲਣ ਹੀ ਬਾਲਣਾ, ਕੀ ਹੋਇਆ? ਮੈਂ ਹੁਣ ਤੈਨੂੰ ਕੀ ਕਹਾਂ ਯਾਰ, ਵੀ ਬਾਲਣ ਖਾਈਦਾ ਹੁੰਦਾ, ਬਾਲਣ ਹੁੰਦਾ ਥੱਲੇ ਚੁੱਲ੍ਹੇ ਦੇ ਲਾਉਣ ਨੂੰ। ਤੇ ਭਾਈ ਛੋਟੇ ਛੋਟੇ ਲੱਗਣੇ ਡੱਕ, ਵੱਡੇ ਥੋੜੀ ਤੇ ਲੱਗਣੇ। ਛੋਟੇ ਛੋਟੇ ਉਹ ਪਏ ਆ ਉੱਪਰੇ ਦੇਖ, ਉਹ ਤਾਂ ਗਿੱਲਾ ਲੱਗਣ ਦਿਆ। ਬਾਲਣ ਬਾਲਣ ਸੁੱਕਾ ਨਹੀਂ, ਚਾਹੀਦਾ ਭਾਈ। ਸੁੱਕਾ ਤੈਨੂੰ ਲੈ, ਤੈਨੂੰ ਕਿਹਾ ਜੋ ਵੀ ਜੇ ਇਦਾਂ ਦੇ ਲੈਣੇ ਆ ਤਾਂ ਵੀ ਦੱਸ ਦੇ, ਜੇ ਇਦਾਂ ਦੇ ਲੈਣਾ ਤਾਂ ਵੀ ਦੱਸ ਦੇ, ਆਹ ਲੈਣੇ ਤਾਂ ਵੀ ਦੱਸ ਦੇ ਯਾਰ। ਜਿਹੜੇ ਦੇਗ ਚ ਬਲਦੇ ਇੱਦਾਂ ਦਿਖਾਈ ਜਾਂਦੇ ਆ, ਦੇਖਦਾ ਭਾਈ ਲੈ ਲੈ ਉਦਾਂ ਦੇ ਬਲਦੇ ਆ। ਆ ਤਾਂ ਫਿਰ ਸੁੱਕਾ ਹੋਣਾ ਚਾਹੀਦਾ ਛੋਟਾ ਜਿਹਾ, ਸੁੱਕਾ ਹੀ ਹੋਊਗਾ, ਸੁੱਕਾ ਪਿੱਛੇ ਪਿਆ। ਆ ਸੁੱਕਾ ਪਿੱਛੇ ਰੱਖਿਆ, ਗਿੱਲਾ ਗਿੱਲਾ ਅੱਗੇ ਰੱਖਿਆ। ਉਹ ਫਿਰ ਗਾਹਕ ਦੇ ਹਿਸਾਬ ਨਾਲ ਹੁੰਦਾ ਨਾ, ਹੁਣ ਤੂੰ ਤਗੜਾ ਗਾਹਕ ਆ ਗਿਆ, 150 ਦੇਗ ਆ, 500 ਬੰਦਾ ਸੱਦਿਆ ਤੂੰ, ਤੂੰ ਤਾਂ ਬਹੁਤ ਤਗੜਾ ਮਤਲਬ ਕੰਮ ਕਰ ਰਿਹਾ, ਤੇ ਕਿੰਨਾ ਚਾਹੀਦਾ ਖੈਰ ਨਾਲ? ਯਾਰ 15-15 ਕਿਲੋ ਚਾਹੀਦਾ ਬਸ। 15 ਕਿਲੋ? 150 ਦੇਗ, 500 ਬੰਦਾ ਸੱਦਿਆ ਤੂੰ, ਬਾਲਣ 15 ਕਿਲੋ। ਓ ਯਾਰ ਬਾਕੀ ਤੇ ਉੱਥੇ ਹੋਟਲ ਦੇ ਹੋਣਾ ਨਾ ਪ੍ਰੋਗਰਾਮ, ਇਹ ਤਾਂ ਘਰ ਥੋੜਾ ਜਿਹਾ ਚਾਹੀਦਾ ਸੀ। ਤੇ ਭਾਈ ਇਹਨਾਂ ਤੇ ਤੂੰ ਫਸਲਾਂ 'ਚ ਇਕੱਠਾ ਕਰ ਲਿਆਉਣਾ 15 ਕਿਲੋ ਫਸਲਾਂ 'ਚ, ਹੁਣ ਮੈਂ ਮਗਰੀ ਪਾਈ ਫਿਰਾਂ ਭਾਈ। ਤੇ ਮਗਰੀ ਪਾਉਣ ਵਾਲੀ ਗੱਲ ਆ, ਤੂੰ ਮੇਰਾ ਦਿਮਾਗ ਖਾ ਲਿਆ। ਮੈਂ ਤਾਂ ਇੰਨਾ ਖੁਸ਼ ਹੋਇਆ ਵੀ 150 ਦੇ ਕੇ ਪਕਾਉਣੀ, ਭਾਈ ਨੇ 500 ਬੰਦਾ ਸੱਦੀ ਬੈਠਾ, ਤੇ ਭਾਈ 150 ਵਾਸਤੇ ਤਾਂ ਉਹ ਹੋਟਲ 'ਚ ਪ੍ਰੋਗਰਾਮ ਆ ਨਾ, ਉਹਨਾਂ ਪੱਕਿਆ ਪਕਾਇਆ ਲੈਣਾ ਉਹ ਤੋਂ। ਪੱਕਿਆ ਪਕਾਇਆ ਲੈਣਾ ਤਾਂ ਉਹ 15 ਕਿਲੋ ਦਾ ਤੂੰ ਕੀ ਕਰਨਾ ਫਿਰ? ਦੇਖ ਦੇਖਾਂ ਗੈਸ ਤੇ ਕੋਈ ਪਕਾ ਤੇਰੇ ਸਕਦੀ। ਬਜ਼ੁਰਗ ਆ ਤੇ ਕੁਛ ਘਰ ਥੋੜੀ ਜਿਹੀ ਹਾਂਡੀ ਹੁੰਡੀ ਜਿਹੜੀ ਪਕਾਉਣੀ ਆ ਨਾ, ਉਹਦੇ ਵਾਸਤੇ ਜੇ ਹੁੱਕਾ ਹੁੱਕਾ ਧਰਨ ਲਈ। ਯਾਰ ਅਫਸੋਸ ਦੀ ਗੱਲ ਆ, ਮੈਂ ਤਾਂ ਬਹੁਤ ਖੁਸ਼ ਹੋਇਆ ਸੀ, ਤੇ 15 ਕਿਲੋ ਬਾਲਣ ਵਾਸਤੇ ਤੂੰ ਐਨ ਆ ਗਿਆ। ਤੂੰ ਤਾਂ ਪਿੰਡੋਂ ਤੁਰਦਾ ਨਾ, ਅੱਛਾ ਫਸਲਾਂ ਦੇ ਵਿੱਚੋਂ ਵਿੱਚੋਂ ਦੀ ਇੱਕ ਇੱਕ ਛਾਪੀ ਚੁੱਕਣ ਲੱਗਦਾ, 15 ਕਿਲੋ ਹੋ ਜਾਣਾ ਸੀ। ਮੈਨੂੰ ਨਜ਼ਰ ਹੀ ਨਹੀਂ ਆਈ ਕਿਤੇ, ਮੈਂ ਕਿਹਾ ਚੱਲ ਭਾਈ ਕੋਲ ਲੈ ਲੈਂਦਾ ਯਾਰ। ਜਾਏਗਾ ਤਾਂ ਫਿਰ ਹੀ ਨਜ਼ਰ ਆਊਗੀ, ਤੂੰ ਤਾਂ ਪੱਕੀ ਪੱਕੀ ਭਜਾਇਆ 15 ਕਿਲੋ ਬਾਲਣ, 150 ਬੰਦਾ ਬਰਾਤ ਨਾਲ ਸੱਦਿਆ,
500 बंदा ना भी उदा तू कही ना कभी तू 500 कही ना कभी 150 तेरी समझ नहीं आती। जा मेरा भाई कितने जा उत्ते गैस वाले को जा 15 किलो बालन ला भाई गैस वाला हुक्का तो नहीं वो भी उनका सुखा बालन कट के पड़ना दे वो भी सुखा कट के दे 15 किलो 1000 रुपये जरा ना मन पे ना हो मैं मान तो लेना ही नहीं भाई ते 15 किलो उस दिन बिचों कट के दे दिए बाकी गिला पिछे रह जाए तो और किनू देना भाई तेरे को बालन ही सारा 2.5 किलो पिया वो तू बालन कितों देना वा बस कर जा ते ते तेरा जे काम 2.5 किलो कर बालन पिया तो तू ऐन हो ना उतो 15 किलो ला लिया अगू कि चल 15 किलो ले ली पहुंच अगो पता नहीं केड़ा काम आ करता गया। यार तेन काम आता नहीं है मैं आख्या बहुत तगड़ा होना वा तगड़ा होना बड़ा मैं तगड़ा गाह गया।